डंडात बंधन बंधन दुख को म
संग कुसंगी बैसते संग कुसंगी बैसते तब पूछे संग कुसंगी बैसते तब पूछे धर्म राय साकुत संग ना कीजिए साकुत संग ना कीजिए जाते होए बिना मारी मरो कुसंग की मारी मरो कुसंग की केले निकट जो बेर चावल कारण दुख को मोह लीला मारी मरो कुसंग के केले निकट जा केले निकट जो बेर ओ झूले ओ झूले ओ चीरिए चावल कारने दुख को मोलीला संग कुसंगी बैस ओ झूले ओ चीरिए साकुत संग ना हेर साकुत संग ना हेर कभी चावल कारण को मोह लीला
संग कुसंगी बैसते बाबा कबीर जी दे संबोधन विच गुरु अर्जन पातशाह जी दा बख्शिया होया विचार क्योंकि पिछले श्लोक तो महला पंजवा आ रहा है पर संबोधन बाबा कबीर जी दे विचार ने मानो गुरु अर्जन साहिब बाबा कबीर जी नू संबोधन कर रहे ने कुछ गल्ला आपसी विचार दिया ने क्योंकि मैं देखना गुरु दा कर्तव्य ही यो है जीवन सुखाला नहीं मिल गया है गुरु भी बाणी विच कहंदे ने भी जीवन मिल गया है पर इनू जीना नहीं आ रहा क्यों नहीं आ रहा है उसका कारण यह हो क्योंकि सुखाला नहीं सौखा नहीं वह एक काम नहीं आता करना जड़ा औखा होवे सौखे काम तो हर कोई कर लेंदा है जीवन जे जीवना नहीं आ रहा तो उनका कारण यह है जीवन कोई सुखाला नहीं इनके बड़िया औकर मैं तो एक बार अर्ज की सी कि जो बच्चा जन्म लैंदा है संसार विच आउंदा सब तो पहला रोंदा ही क्यों है उन्हें रोण की आवाज क्यों घर दे जी चा ताड़ियां मार रहे ने घर दे जी बधाइयां दे रहे ने घर दे च गीत खुशी दे गाज और हो रहा है ते मैं अर्ज की सी सतगुरु की बाणी का शब्द है गुरु कहंदे ने जैसी अगन उधर मैं तैसी बाहर माया वो कहंदा एक अग विचों निकलिया दूजी अग विच फस गया रोवे क्यों होना जैसी अगन उधर मैं तैसी बाहर माया माया अगन सब एको जी वो कहंदा मेरे लिए तो मैं तो एक अग विचों निकलिया दूजी अग विच पै गया संसार भी अगन है गुरु ने बाणी विच आख दिता आतिश दुनिया आ गया इत्थे इसलिए मनुख इस दुनिया विच ए ना समझे कि जीवना सौखा है औकड़ा भरिया है पर धन है मेरा मालिक जिन्हें दुनिया बनाई है जिन्हें सानू भेजे है उन्हू साडा फिक्र भी है इस बिखड़े दाओ दे जीवन विच्चों ये मनुख किवें सुखाला होके लंगे उन्दे लई उस मालिक ने गुरु भेजे है लो मैं इत्थे रुकना चाहना गुरु दा साडे पति कर्तव्य की है ये गल वक्री है कि कर्तव्य नू कर्तव्य जोड़दा है असी ये भी सोचिए भी साडा गुरु प्रति कर्तव्य की है पर पहला ये देखिए भी जिन्हें गुरु दी होंद संसार विच भेजी है उन्हें ये भी सानू दसना है कि उनका कर्तव्य की है वो भी बाणी विच है हर गल का जवाब बाणी विचों मिलता है गुरु कहते ने गुरु का कर्तव्य है बिखड़े दाऊ लंघावे मेरा सतगुरु जिहड़े जीवन के औखे रस्ते ने ना जिन्हां कारण मनुख जीवना औखा समझदा है ते आउंदा ही रोंदा है उस बिखड़े रस्तियां विच्चों मेरा गुरु लंघांदा है ते लंघांदा की है ओनू जिहड़ा सौखे रस्ते लंघाना चाहे ओनू दोनों चीज़ां दसदा है भी इधरों जाए तो सौखा है इधरों जाए तो सड़क टुटी हुई है औखा है दोवें समझाएगा
बस गुरु का करतब है सानू वो ये भी दसदा है भी किन्ना रहां ते तू तेरा जीवन औखा होएगा दुखांत आएगा परेशान होएगा जिवे सतगुण बाणी भी राख दिता जिनी कमी ना है गुण ते कंबड़े विसार इस रस्तों लंघेगा चलेगा दुखी होएगा ते जे इस रस्ते चलेगा सुखी होएगा दोनों कम दसदा है। हुण बाबा कबीर जी दे पिछली वार दे श्लोक ते ऐसे ऐस वार दा श्लोक बिल्कुल ए दोनों चीजां दी तस्वीर है। पिछली वार दा श्लोक गुरु अर्जन पातशाह जी दा यो श्लोक सी उंदे ते भी महला पंजवां सी उंदे विच ए लफ़ज़ सन कबीर धरती साध के कबीर धरती साध के तस्कर वसया ते मेर्ज की थी सी साध दी धरती दा अर्थ समझना है। पिछली बार अर्ज की थी सी के होर कोई साधन है अपनी बहुत सारिया जमीना ते बनानिया ही नहीं साध ता त्यागी है बल्कि पिछली बार तुक भी आई सी गुरबाणी दी कि साध ता कहिंदा है साध गरीब जन अत गरीब जन मां गरीब जन साध अनाथ ता गरीब भी वड्डा है ते है भी अनाथ अज दे साध तो हो नहीं सकदे ना वो गरीब ने पंजाब पंजाब एकड़ विच उन्हां दे 60-60 एकड़ विच डेरे ने ना ओ अनाथ ने उन्हां दे तां पेरेंट्स भी सरकारां ने जिहड़ियां उन्हां दी संभाल करदियां ने इसलिए ओ अनाथ भी नहीं। ये जरूर किसे होर साध दी गल है जिंदे बारे आख्या ने पिछली बारी लफ्ज़ आए सन जिंदे बारे आख्या ने सगली धरती धरती कबीर धरती साध की मैं कीती सी उस साध दी धरती है साध संगत जिथे बैसन साध जान साध दी धरती केड़ी है साध संगत ते मैं उत्थे जाके जे कोई चोर भी चला जाए जेड़ी साध संगत है जेड़ी असल साध संगत धरती है उत्थे चोर भी चला जाए उन्हूं चंगे गुण चोरी पैंदे ने उन्हूं लाहा मिलता है ते उस धरती का कुछ नहीं बिगड़ता क्योंकि वह साध जिहड़ा है किसी चोर का प्रभाव नहीं कबूलता। तो मैं एग्जाम्पल भी दित्ती सी गुरु नानक भूमिए चोर का असर नहीं कबूलता गुरु नानक चोर थोड़ा बन गया चोर साध बनया पिछली बार ये टॉपिक चल रहा है मैं अज उस विस्तार विच ना जावां। हुण गुरु अर्जन पातशाह अगले पासे आ गए कहिंदे हर पक्ष समझाना है करतव है गुरु दा कहिंदा है किते गुरु नानक गुरु अर्जन पातशाह भी सोचते ने किते ऐसा ना होवे ए ते गल तू समझ लिया है भी धरती साध की साध संगत विच गया गुण मिलदे ने उत्थे भूमिया चोर संत बन जांदा है उत्थे सज्जन ठग सज्जन बन जांदा है ये ते गल तू समझ गया तेनू समझा दित्ती भी धरती साध की है। हुण ये भी तो दसना पाएगा साध की है नहीं तो फिर तेनू ये भुलेखा पै जाएगा जिथे मर्जी तेनू ये पता ही नहीं होएगा भी साध संगत केड़ी है क्योंकि संगत लफज नाल दो शब्द जुड़ते हैं उन्हें समझना वो है सत्संगत ते कुसंगत साध संगत ते कुसंगत दोनों दे नाल संगत लफज है संगत दा केवल संगत दा लफज दा अर्थ है मिल बैठना संग करना साथी होना आपां कह दिंदे आ फलाना मेरा संगी साथी है जिहड़ा नाल रहिंदा होवे जिहड़ा हम सफर होवे जिंदी दिशा एक होवे
ਜਿੰਦੀਆਂ ਵਿਚਾਰਾਂ ਮਿਲਦੀਆਂ ਹੋਣ ਉਹਨੂੰ ਅਸੀਂ ਸੰਗਤ ਕਹਿ ਦਿੰਦੇ ਹਾਂ। ਉਹ ਸਾਂਝਾ ਲਫ਼ਜ਼ ਹੈ। ਕਿਸੇ ਨਾਲ ਵੀ ਵਿਚਾਰ, ਜਿਵੇਂ ਠੱਗੇ ਸੇਤੀ ਠੱਗ ਰਲਾਇਆ ਸਾਥ ਵੀ ਇੱਕੋ ਜਿਹੇ ਆ, ਉਹ ਵੀ ਸੰਗਤ ਹੈ। ਚਾਰ ਠੱਗ ਇਕੱਠੇ ਹੋ ਕੇ ਬਹਿ ਜਾਣ ਤਾਂ ਸੰਗਤ ਤਾਂ ਹੈ ਨਾ ਉਹਨਾਂ ਦੀ। ਗੁਰੂ ਨੇ ਬਾਣੀ ਵਿੱਚ ਆਖਿਆ ਠੱਗੇ ਸੇਤੀ ਠੱਗ ਰਲਾਇਆ ਸਾਥ ਵੀ ਇੱਕੋ ਜਿਹਾ ਇੱਕੋ ਜਿਹੇ ਹੋ ਗਏ। ਤੋ ਇਹਦਾ ਅਰਥ ਹੈ ਸੰਗਤ। ਹੁਣ ਜਿਹੜੀ ਸਤ ਸੰਗਤ ਹੈ, ਜਿਹੜੀ ਸਤ ਸੰਗਤ ਹੈ ਉਹਦੀ ਨਿਸ਼ਾਨੀ ਕੀ ਹੈ? ਉਹ ਸੱਚਾਈ ਨਾਲ ਸੱਤ ਨਾਲ ਸੰਗਤ ਸਾਥ ਦਿੰਦੀ ਹੈ, ਜਿਵੇਂ ਸਤਿਗੁਰੂ ਬਾਣੀ ਵਿੱਚ ਕਹਿੰਦੇ ਨੇ। ਸੱਚ ਨਾਲ ਸੰਗ ਜਿਹੜੀ ਸਾਥ ਸਾਥੀ ਬਣੇ ਉਹ ਕੀ ਆਖਦੀ ਹੈ ਕਿ ਸੱਚੋਂ ਉਰੇ ਸਭ ਕੋ ਉੱਪਰ ਸੱਚ ਆਚਾਰ। ਉਹਦਾ ਇਹ ਵਿਸ਼ਵਾਸ ਹੈ ਸੱਤ ਕੀ ਬਾਣੀ ਨਾਨਕ ਆਖੇ, ਸੱਚ ਕੀ ਬਾਣੀ ਨਾਨਕ ਆਖੇ, ਸੱਚ ਸੁਣਾਏ ਸੀ ਸੱਚ ਕੀ ਬੋਲਾ, ਕਿਉਂਕਿ ਸੱਤ ਸੰਗਤ ਹੈ। ਉਹਦਾ ਨਾਂ ਹੈ ਸਤਸੰਗਤ। ਤੇ ਜਿਹੜੀ ਕੂੜ ਤੇ ਖੜੀ ਹੋਵੇ ਉੱਥੇ ਲਫ਼ਜ਼ ਕੁਸੰਗਤ ਕੂੜ ਦਾ ਪਹਿਲਾ ਅੱਖਰ ਲੈ ਲਿਆ, ਜਿਹੜੀ ਕੂੜ ਤੇ ਖੜੀ ਹੋਵੇ। ਤੇ ਕੂੜ ਕੀ ਹੁੰਦਾ? ਕੂੜ ਹੁੰਦਾ ਜਿੱਥੇ ਜੋ ਸੱਚਾਈ ਹੋਵੇ ਉਹਦੇ 'ਤੇ ਪਰਦਾ ਪਾਇਆ ਜਾਏ, ਬਦਲ ਕੇ ਰੱਖਿਆ ਜਾਏ। ਇਸੇ ਲਈ ਮੈਂ ਹੈਰਾਨ ਹੁੰਦਾ ਗੁਰਬਾਣੀ ਵਿੱਚ ਇਹੋ ਜਿਹੀਆਂ ਲਾਈਨਾਂ ਸਾਹਮਣੇ ਆ ਜਾਂਦੀਆਂ ਨੇ ਜਿਹਨਾਂ ਨੂੰ ਬਹੁਤ ਸੋਚਣ ਵਿਚਾਰਨ ਦਾ ਦਿਲ ਕਰਦਾ, ਖੁਸ਼ੀ ਮਿਲਦੀ ਹੈ। ਗੁਰਬਾਣੀ ਦਾ ਇੱਕ ਲਫ਼ਜ਼ ਨੇ, ਸਤਿਗੁਰੂ ਕਹਿੰਦੇ ਨੇ ਕਾਗ ਕੁਪੰਖੀ ਸੰਗ। ਇੱਥੇ ਵੀ ਕੱਕਾ ਲਫ਼ਜ਼ ਵਰਤਿਆ, ਉੱਥੇ ਕੁਸੰਗਤ ਨਾਲ ਕੱਕੇ ਨੂੰ ਕੋ ਔਂਕੜ ਹੈ, ਇੱਥੇ ਕੁਪੰਖੀ ਨਾਲ ਕੱਕੇ ਨੂੰ ਕੋ ਔਂਕੜ ਹੈ। ਕਾਗ ਕੁਪੰਖੀ ਸੰਗ, ਸਤਿਗੁਰੂ ਨੇ ਆਖਿਆ ਬਗਲਾ ਕਾਗ ਨੀਚ ਕੀ ਸੰਗਤ। ਉੱਥੇ ਵੀ ਸੰਗਤ ਲਫ਼ਜ਼ ਵਰਤਿਆ, ਕਿਉਂਕਿ ਗੁਰਬਾਣੀ ਨੂੰ ਸਵਾਦ ਆਉਂਦਾ ਜਦੋਂ ਅਸੀਂ ਵਿਚਾਰ ਵਿੱਚ ਜਾਈਏ। ਇੱਥੇ ਵੀ ਲਫ਼ਜ਼ ਸੰਗਤ ਵਰਤਿਆ, ਬਗਲਾ ਕਾਂਗ ਨੀਚ ਕੀ ਸੰਗਤ, ਕੁਸੰਗਤ ਨੀਚ ਦੀ ਸੰਗਤ ਹੈ। ਹੁਣ ਇੱਥੇ ਵੀ ਕੁੱਕਾ ਲਫ਼ਜ਼, ਕਿਉਂ ਕੱਕਾ? ਕਿਉਂਕਿ ਉਹ ਸੱਚ 'ਤੇ ਪਰਦਾ ਪਾਇਆ ਜਾ ਸਕਦਾ। ਹੁਣ ਬਗਲੇ ਅਤੇ ਕਾਗ ਦਾ ਦੋ ਪੰਛੀਆਂ ਦਾ ਨਾਂ ਲਿਆ ਨੇ, ਪੰਛੀ ਤਾਂ ਬੜੇ ਨੇ ਪਰ ਇਹਨਾਂ ਦੋਵਾਂ ਦਾ ਨਾਂ ਹੀ ਕਿਉਂ ਲਿਆ? ਇਹ ਵੀ ਵਿਚਾਰਨਾ। ਬਗਲਾ ਹੰਸ ਨਾਲ ਮਿਲ ਪੈਂਦਾ, ਭੁਲੇਖਾ ਪਾਉਂਦਾ, ਇਕੱਠੇ ਬੈਸੇ ਬੈਠੇ ਹੋਣ ਬਗਲਾ ਅਤੇ ਹੰਸ, ਅਤੇ ਕਿਸੇ ਨੂੰ ਭੁਲੇਖਾ ਪੈ ਸਕਦਾ ਵੀ ਇਹ ਖੋਰੀ ਹੰਸੀ ਹੈ। ਕਾਂ ਜਿਹੜਾ ਹੈ ਕੋਇਲ ਨਾਲ ਮਿਲ ਕੇ ਬਹਿ ਜਾਏ, ਦੋਵਾਂ ਦਾ ਰੰਗ ਇੱਕੋ ਹੈ, ਬਗਲੇ ਦਾ ਅਤੇ ਹੰਸ ਦਾ ਰੰਗ ਇੱਕੋ ਹੈ। ਉਹਨਾਂ ਨੇ ਇੱਕੋ ਜਿਹੇ ਕੱਪੜੇ ਪਾਏ ਹੋਏ ਨੇ, ਇੱਕੋ ਜਿਹੇ ਬਾਣੇ ਪਹਿਨੇ ਹੋਏ ਨੇ। ਬਾਣੇ ਤੋਂ ਸਿਰਫ ਪਛਾਣ ਲੈਣਾ ਹੈ ਸਾਧ ਹੈ, ਇੱਥੋਂ ਗੁਰੂ ਸੁਚੇਤ ਕਰ ਰਹੇ ਨੇ। ਇਸ ਲਈ ਕੇਵਲ ਦੋ ਪੰਛੀਆਂ ਦਾ ਨਾਂ ਲੈ ਰਹੇ ਨੇ, ਉਹ ਪੰਛੀਆਂ ਦਾ ਜਿਹੜੇ ਦੂਜੇ ਨਾਲ ਮਿਲ ਬਹਿਣ ਤਾਂ ਭੁਲੇਖਾ ਪੈਂਦਾ। ਭਾਈ ਗੁਰਦਾਸ ਜੀ ਨੇ ਬੜੀ ਖੂਬਸੂਰਤ ਗੱਲ ਆਖ ਦਿੱਤੀ, ਕਹਿੰਦੇ ਜੇ ਕੋਇਲ ਕਾਉਂ ਰਲਾਈਆਂ ਕਿਉਂ ਹੋਮਣ ਇੱਕੇ, ਜੇ ਭਲਾ ਕਾਂ ਦੇ ਕੋਲ ਕੋਇਲ ਬਹਿ ਜਾਏ ਜਾਂ ਕੋਇਲ ਕੋਲ ਕਾਂ ਬਹਿ ਜਾਏ, ਤਾਂ ਕਿ ਕਾਂ ਨੇ ਕੋਈ ਕੋਇਲ ਥੋੜ੍ਹਾ ਬਣ ਜਾਣਾ ਕੋਲ ਬੈਠਣ ਨਾਲ। ਕੋਇਲ ਕਾਉਂ ਰਲਾਈਆਂ ਨੇ ਕਿਉਂ ਹੋਣ ਇੱਕੇ, ਇੱਕ ਤਾਂ ਹੋ ਹੀ ਨਹੀਂ ਸਕਦੇ, ਕਿਉਂਕਿ ਉਹ ਜਦੋਂ ਬੋਲੇਗੀ ਉਹਦੇ ਮਿੱਠੇ ਬੀਲ ਬੋਲ ਲੋਕ ਸੁਣਨਗੇ, ਅਤੇ ਜਦੋਂ ਕੋਈ ਕਾਂ ਬੋਲੇਗਾ ਉਦੋਂ ਆਖਿਆ ਕਿਉਂ ਕਾਂ ਕਾਂ ਲਾਈਏ, ਦੋਵਾਂ ਦੇ ਬੋਲਣ ਦਾ ਫਰਕ ਹੋ ਜਾਏਗਾ। ਉਹਨਾਂ ਨੇ ਇੱਕ ਨਹੀਂ ਹੋ ਸਕਣਾ, ਜਿੰਨੀ ਜਿੰਨੀ ਮਰਜ਼ੀ ਕੋਸ਼ਿਸ਼ ਕਰ ਲਓ।
ਇਹ ਤਾਂ ਕਰਤੱਵ ਤੇ ਪਤਾ ਲੱਗਣਾ ਦੋਵਾਂ ਦਾ ਫਰਕ ਕੀ ਹੈ, ਕਾਂ ਦਾ ਕੀ ਹੈ, ਕੋਇਲ ਦਾ ਕੀ ਹੈ। ਕਾਂ ਜਿਹੜਾ ਉਹ ਗੰਦਗੀ ਵਿੱਚ ਰੂੜੀ ਵਿੱਚ ਚੁੰਝ ਮਾਰੇਗਾ, ਬਗਲਾ ਕਾਂਗ ਨੀਚ ਕੀ ਸੰਗਤ ਜਾਏ ਕੁਰੰਗ ਬਿਖੂ ਮੁਖ ਲਾਈਏ। ਤੇ ਜਿਹੜੀ ਕੋਇਲ ਹੈ ਉਹ ਅੰਬ ਦੀਆਂ ਟਾਹਣੀਆਂ ਤੇ ਬੈਠੀ ਉੱਥੇ ਹੀ ਬੋਲਦੀ ਹੈ, ਉੱਥੇ ਹੀ ਫਲ ਖਾਂਦੀ ਹੈ, ਉਹ ਰੂੜੀ ਤੇ ਜਾ ਕੇ ਨਹੀਂ ਬਹਿੰਦੀ। ਦੋਵਾਂ ਦੇ ਕਰਤੱਵ ਦਾ ਫਰਕ ਹੈ। ਉਹ ਦੋਵੇਂ ਇੱਕ ਕਿਵੇਂ ਹੋ ਸਕਦੇ ਨੇ? ਬੇਸ਼ੱਕ ਰੰਗ ਮਿਲਾ ਕੇ ਬੈਠਾ ਦੇਣ, ਧੋਖਾ ਮਨੁੱਖ ਤੇ ਖਾ ਸਕਦਾ, ਗਲਤੀ ਮਨੁੱਖ ਕੋਲੋਂ ਤਾਂ ਹੋ ਸਕਦੀ ਹੈ। ਉਹ ਕਿਸੇ ਕਾਂ ਨੂੰ ਕੋਇਲ ਸਮਝ ਲੈ, ਪਰ ਭਾਈ ਸਾਹਿਬ ਕਹਿੰਦੇ ਨੇ ਕੋਇਲ ਕਿਉਂ ਰਲਾਈਆਂ, ਕਿਉਂ ਹੋਵਣੀ ਕੇ ਤਿੱਕ ਨਹੀਂ ਹੋ ਸਕਦੇ। ਅਤੇ ਅਗਲੀ ਲਾਈਨ ਅੰਦਰ ਕਹਿੰਦੇ ਨੇ ਬਗਲਾ ਬਗਲੇ ਹੰਸ ਬਰਾਬਰੀ ਕਿਉਂ ਮਿੱਕਣ ਮਿੱਕੇ। ਜੇ ਬਗਲੇ ਅਤੇ ਹੰਸ ਨੂੰ ਅਸੀਂ ਬਰਾਬਰ ਬਿਠਾ ਦਈਏ ਤਾਂ ਕੋਈ ਬਗਲੇ ਨੇ ਹੰਸ ਥੋੜ੍ਹਾ ਬਣ ਜਾਣਾ, ਕਿਉਂਕਿ ਦੋਵਾਂ ਦੀ ਸੰਗਤ ਦੋਵਾਂ ਦੀ ਖੁਰਾਕ ਦਾ ਹੀ ਫਰਕ ਹੈ। ਸਤਿਗੁਰੂ ਬਾਣੀ ਵਿੱਚ ਕਹਿੰਦੇ ਨੇ ਕਿ ਸਰਵਰ ਹੰਸ ਧੁਰੇ ਹੀ ਮੇਲਾ ਖਸਮੇ ਏਵੇ ਬਾਣਾ, ਸਰਵਰ ਅੰਦਰ ਹੀਰਾ ਮੋਤੀ ਸੋ ਹੰਸਾ ਦਾ ਖਾਣਾ। ਬਗਲਾ ਕਾਂਗ ਨਾ ਰਹੀ ਸੰਗਤ ਸਰਵਰ, ਬਗਲਾ ਕਾਂਗ ਨਾ ਰਹੀ ਸਰਵਰ, ਜੇ ਹੋਵੇ ਆ ਸਿਆਣਾ ਉਹਨਾਂ ਰਿਜਕ ਨਾ ਪਾਇਓ ਉੱਥੇ ਉਹਨਾਂ ਹੋਰੋ ਖਾਣਾ। ਹੁਣ ਇਹ ਕੋਈ ਹੰਸ ਨਹੀਂ ਬਣ ਜਾਣਾ। ਇਸ ਲਈ ਕਿਉਂ ਬਗਲੇ ਦੇ ਉੱਤੇ ਕਾਂ ਦੀ ਉਦਾਹਰਨ ਦਿੱਤੀ ਨੇ, ਬਗਲਾ ਕਾਂਗ ਨੀਚ ਕੀ ਸੰਗਤ, ਉਹਦਾ ਕਾਰਨ ਇਹ ਸੀ ਕਿਉਂਕਿ ਇਹ ਦੂਜਿਆਂ ਨੂੰ ਭੁਲੇਖਾ ਪਾ ਸਕਦੇ ਨੇ, ਇਹਨਾਂ ਦਾ ਬਾਣਾ ਇਹਨਾਂ ਨੇ ਮੇਲ ਲਿਆ। ਇਸੇ ਤਰ੍ਹਾਂ ਕਹਿਣ ਲੱਗੇ ਜੇ ਸਾਕਤ ਪੁਰਸ਼ ਸਾਧ ਵਾਲਾ ਬਾਣਾ ਪਾ ਲਵੇ, ਜੇ ਚੋਰ ਸਾਧ ਵਾਲਾ, ਔਰ ਅਕਸਰ ਹੁੰਦਾ ਇਉਂ ਹੀ ਹੈ, ਕਦੇ ਕਿਸੇ ਨੇ ਸਾਧ ਨੇ ਵੀ ਚੋਰ ਦਾ ਬਾਣਾ ਪਾਇਆ ਨਹੀਂ, ਚੋਰ ਹੀ ਹਮੇਸ਼ਾ ਸਾਧ ਦਾ ਬਾਣਾ ਪਾਏਗਾ ਕਿਉਂਕਿ ਉਹਨੇ ਹੀ ਠੱਗੀ ਕਰਨੀ। ਜੇ ਭਲਾ ਬਾਣਾ ਪਾ ਲਵੇ, ਉਹ ਜੀ ਸ਼ਕਲ ਬਣਾ ਲਵੇ, ਹੱਥ 'ਚ ਮਾਲਾ ਵੀ ਫੜ ਲਵੇ, ਗਲ ਵਿੱਚ ਵੀ ਇੱਕ ਮਾਲਾ ਪਾ ਲਏ, ਚਿੱਟਾ ਲੰਬਾ ਚੋਲਾ ਵੀ ਪਾ ਲਏ, ਤਾਂ ਕਿ ਉਹ ਸਾਧ ਬਣ ਗਿਆ? ਕਹਿਣ ਲੱਗੇ ਨਹੀਂ। ਇਸ ਲਈ ਇਹ ਧੋਖਾ ਮਨੁੱਖ ਖਾ ਸਕਦਾ, ਇਸ ਲਈ ਇੱਥੋਂ ਸੁਚੇਤ ਕਰਨਾ ਜ਼ਰੂਰੀ ਹੈ। ਇਹ ਧੋਖਾ ਮਨੁੱਖ ਖਾ ਸਕਦਾ, ਹੁਣ ਉਹਨੂੰ ਸਮਝਾਉਣਾ ਪਏਗਾ ਕਿ ਕਿੰਦੀ ਸੰਗਤ ਕਰਨੀ ਹੈ, ਕਿੰਦੀ ਨਹੀਂ ਕਰਨੀ। ਇੱਕ ਦਾ ਨਾਂ ਸਤਸੰਗਤ ਹੈ, ਦੂਜੇ ਦਾ ਨਾਂ ਕੁਸੰਗਤ ਹੈ। ਕੁਸੰਗਤ ਦਾ ਮਤਲਬ ਕੂੜ ਦਾ ਸੰਗ, ਕੂੜ ਦਾ ਸੰਗ ਸਾਥ, ਕੂੜੇ ਕੀ ਪਾਲ ਵਿੱਚੋਂ ਨਿਕਲੇ, ਇਹ ਜ਼ਰੂਰੀ ਹੈ। ਹੁਣ ਗੁਰੂ ਕਹਿੰਦੇ ਨੇ ਕੂੜ ਕੀ ਹੈ? ਜਿਹਨ ਮਨ ਹੋਰ ਮੁੱਖ ਹੋਰ, ਉਹ ਕੂੜ ਹੈ। ਅੰਦਰੋਂ ਹੋਰ ਹੈ, ਬਾਹਰੋਂ ਹੋਰ ਹੈ। ਹੁਣ ਇੱਥੇ ਸਵਾਲ ਜਿਹੜਾ ਦੂਜਾ ਪੱਖ ਅਗਲਾ ਸਮਝਾ ਰਹੇ ਨੇ, ਕਹਿੰਦੇ ਨੇ ਪਿਛਲੀ ਗੱਲ ਤਾਂ ਇਹ ਕੀਤੀ ਸੀ ਨਾ ਸਤਸੰਗਤ ਦੀ, ਉੱਥੇ ਸਪਸ਼ਟ ਇਹ ਗੱਲ ਆਖੀ ਸੀ ਸਗਲੀ ਧਰਤੀ ਸਾਧ ਕੀ, ਉਹਦਾ ਫਾਇਦਾ ਚੋਰ ਨੂੰ ਵੀ ਹੁੰਦਾ, ਉੱਥੋਂ ਗੁਣ ਮਿਲਦੇ ਨੇ। ਉੱਥੇ ਕੋਈ ਮਾੜਾ ਪੁਰਸ਼ ਵੀ ਆ ਜਾਏ ਸੰਗਤ ਵਿੱਚ ਅਤੇ ਉਹਨੂੰ ਗੁਣ ਮਿਲਦੇ ਨੇ। ਹੁਣ ਅਗਲੇ ਪਾਸੇ ਆਉਂਦੇ ਨੇ, ਕਹਿੰਦੇ ਦੂਜਾ ਪੱਖ ਵੀ ਸਮਝ ਲੈ, ਜੇ ਉੱਥੇ ਜਾਣ ਨਾਲ ਤੈਨੂੰ ਗੁਣ ਮਿਲੇ ਨੇ, ਉੱਥੇ ਜਾਣ ਨਾਲ ਤੈਨੂੰ ਸਿਫਤਾਂ ਮਿਲੀਆਂ ਨੇ, ਤਾਂ ਇੱਥੇ ਦੀ ਸੰਗਤ ਨਾਲ ਤੈਨੂੰ ਸਜ਼ਾ ਵੀ ਮਿਲ ਸਕਦੀ ਹੈ। ਕੁਸੰਗਤ ਦਾ ਪਾਸਾ ਦੇ ਦਿੱਤਾ ਨੇ, ਹੁਣ ਕਹਿੰਦੇ ਨੇ ਇਹ ਪੱਖ ਵੀ ਤੈਨੂੰ ਸਮਝਾਉਣਾ ਹੈ। ਇਸ ਲਈ ਬਾਬਾ ਕਬੀਰ ਜੀ ਦੇ ਨਾਮ 'ਤੇ ਹੀ ਗੁਰੂ ਅਰਜਨ ਪਾਤਸ਼ਾਹ ਜੀ ਦੇ ਇਹੋ ਇਹ ਵੀ ਸਲੋਕ ਹੈ, ਅਤੇ ਕਹਿੰਦੇ ਨੇ ਕਬੀਰ ਚਾਵਲ ਕਾਰਨੇ। ਵੇਖ, ਚਾਵਲ ਦੀ ਸੰਗਤ ਧੁੱਖ ਨੇ, ਛਿੱਲੜ ਨੇ ਕਰ ਲਈ, ਇੰਨਾ ਗਲਵੱਕੜੀ ਵਿੱਚ ਲੈ ਲਿਆ, ਇੰਨਾ ਨੇੜੇ ਦਾ ਸਾਥ ਬਣਾ ਲਿਆ ਕਿ ਜਿੱਥੇ ਬੈਠਾ ਹੈ ਚਾਵਲ ਉੱਥੇ ਹੀ ਬੈਠਾ ਹੈ, ਉਹਦਾ ਛਿਲਕਾ ਇੱਕੋ ਬੋਰੀ ਵਿੱਚ ਬੈਠੇ ਨੇ, ਬਲਕਿ ਚਾਵਲ ਨੂੰ ਆਪਣੀ ਗਲਵੱਕੜੀ ਵਿੱਚ ਲੈ ਕੇ ਸੰਭਾਲ ਰਿਹਾ ਹੈ।
ਨਾਲ ਜੁੜਿਆ ਹੋਇਆ। ਪਰ ਕਹਿੰਦੇ ਨੇ ਹੋਇਆ ਕਿ ਜਦੋਂ ਕਿਸੇ ਨੂੰ ਚਾਵਲ ਦੀ ਲੋੜ ਸੀ ਨਾ, ਉਹਨੇ ਉਹਨੂੰ ਉਖਲੀ ਵਿੱਚ ਪਾ ਲਿਆ ਅਤੇ ਮੋਹਲੇ ਹੱਥ ਵਿੱਚ ਫੜ ਲਈ। ਹੁਣ ਜਦੋਂ ਮੋਹਲੇ ਦੀ ਮਾਰ ਪੈਣ ਲੱਗੀ ਨਾ ਇਸ ਸਾਥ ਦਾ, ਤਾਂ ਉਦੋਂ ਪਤਾ ਲੱਗਾ ਨਾ। ਇਸ ਲਈ ਕਹਿਤਾ ਸੰਗਤ ਕਰੀਏ ਸਾਧਕੀ, ਅੰਤ ਕਰੇ ਨਿਰਵਾਓ, ਕੱਚੜੀਆਂ ਸਿਓ ਤੋੜ। ਨਾਨਕ ਕੱਚੜੀਆਂ ਸਿਓ ਤੋੜ, ਜਿਹੜੇ ਸਾਥ ਨਾ ਨਿਭਣ ਵਾਲੇ ਹੋਣ। ਔਖੇ ਵੇਲੇ ਤਾਂ ਸਾਥ ਦਾ ਪਤਾ ਲੱਗਦਾ, ਸੌਖੇ ਵੇਲੇ ਤਾਂ ਹਰ ਕੋਈ ਕਹਿੰਦਾ ਮੇਰੋ ਮੇਰੋ ਸਭ ਕਹਿਤਾ ਹੈ, ਹਿੱਤ ਸੁਭਾਂ ਦਿਓ ਚੀਤ। ਉਹ ਜਦੋਂ ਔਖਾ ਵੇਲਾ ਆਉਂਦਾ ਫਿਰ ਅੰਤਕਾਲ ਸੰਗੀ ਨਹੀਂ ਕੋਈ, ਇਹ ਅਚਰਜ ਹੈ ਰੀਤ। ਸਤਿਗੁਰੂ ਕਹਿੰਦੇ ਨੇ ਪਤਾ ਤਾਂ ਔਖੇ ਵੇਲੇ ਲੱਗਦਾ ਹੈ, ਸੁੱਖ ਵੇਲੇ ਸਾਰੇ ਸਾਥੀ ਹੁੰਦੇ ਨੇ। ਜਦੋਂ ਵੇਲਾ ਆਇਆ ਨਾ, ਕਿਸੇ ਨੇ ਚੌਲਾਂ ਦੀ ਲੋੜ ਮਹਿਸੂਸ ਕੀਤੀ, ਉਹਨੇ ਉਹਨੂੰ ਉਖਲੀ ਵਿੱਚ ਪਾ ਲਿਆ, ਉਸੇ ਧਾਨ ਨੂੰ ਜਿਹਦੇ ਵਿੱਚ ਚੌਲ ਅਤੇ ਉਹਦਾ ਤੁੱਖ ਉਹਦਾ ਛਿੱਲੜ ਇਕੱਠੇ ਗਲਵੱਕੜੀ ਪਾ ਕੇ ਬੈਠੇ ਸਨ। ਕਹਿੰਦੇ ਸਨ ਅਸੀਂ ਸਾਥੀ ਹਾਂ। ਪਰ ਹੋਇਆ ਕਿ ਜਦੋਂ ਪਹਿਲੀ ਮੋਹਲੀ ਪਈ ਨਾ ਸਿਰ 'ਤੇ, ਉਦੋਂ ਹੀ ਤੁੱਖ ਨੇ ਜਵਾਬ ਦੇਣਾ ਸ਼ੁਰੂ ਕਰ ਦਿੱਤਾ, ਮੈਂ ਤੇਰਾ ਸਾਥੀ ਨਹੀਂ। ਅਤੇ ਚਾਵਲ ਨੇ ਵੀ ਆਖਿਆ, ਜੇ ਤੂੰ ਮੇਰਾ ਸਾਥੀ ਨਹੀਂ ਤਾਂ ਜਾ, ਬੇਸ਼ੱਕ ਪੁਰਜ਼ੇ ਪੁਰਜ਼ੇ ਹੋ ਜਾਏ, ਮੈਂ ਵੀ ਤੈਨੂੰ ਨਹੀਂ ਬਚਾਵਾਂਗਾ। ਲਓ ਆ ਸਾਥ, ਆ ਸੰਗਤ, ਕੋਈ ਕਿਸੇ ਦਾ ਨਾ ਬਣਿਆ। ਬਾਬਾ ਕਬੀਰ ਜੀ ਦੀ ਨੂੰ ਮੁਖਾਤਬ ਕਰਕੇ ਗੁਰੂ ਅਰਜਨ ਪਾਤਸ਼ਾਹ ਜੀ ਨੇ ਆਖਿਆ, ਕਹਿਣ ਲੱਗੇ ਇਹ ਵੀ ਸੰਗਤ ਹੈ। ਕਾਹਦੀ ਸੰਗਤ ਹੈ? ਜਿਸ ਵਿੱਚ ਨਾ ਚੌਲ ਤੁੱਖ ਦਾ ਬਣਿਆ, ਨਾ ਤੁੱਖ ਚੌਲ ਦਾ ਬਣਿਆ। ਕਹਿਣ ਲੱਗੀ ਕਬੀਰ ਚਾਵਲ ਕਾਰਨੇ, ਕਬੀਰ ਚਾਵਲ ਕਾਰਨੇ ਦੁੱਖ ਕੋ ਮੋਹ ਲੀਲਾ, ਸੰਗ ਕੋ ਸੰਗੀ ਬੈਸਤੇ। ਇਉਂ ਹੈ ਕੁਸੰਗਤ ਵਿੱਚ ਬਹਿਣਾ। ਉਹ ਭਲਿਆ ਇੱਥੇ ਉੱਧਰ ਤਾਂ ਗੁਰੂ ਨਾਨਕ ਦੀ ਸੰਗਤ ਵਿੱਚ ਬਹਿੰਦਾ ਭੂਮੀਆਂ ਚੋਰ, ਅਤੇ ਉਹਨੂੰ ਬਦਲ ਦਿੰਦਾ। ਗੁਰੂ ਨਾਨਕ ਦੀ ਸੰਗਤ ਵਿੱਚ ਬਹਿੰਦਾ ਉਸ ਧਰਤੀ 'ਤੇ ਪੁੱਜਦਾ ਸੱਜਣ ਠੱਗ, ਅਤੇ ਉੱਥੇ ਉਹਦੇ ਜੀਵਨ ਵਿੱਚ ਕੋਈ ਤਬਦੀਲੀ ਆਉਂਦੀ ਹੈ। ਅਵਗਣ ਛਾੜ ਗੁਣਾ ਕੋ ਦਾਵੋ, ਨਹੀਂ ਤਾਂ ਵੇਖ ਕਰ ਅਵਗਣ ਪਛਤਾਈ ਜੀਓ, ਉੱਥੇ ਬਦਲ ਦਿੰਦਾ। ਪਰ ਇੱਥੇ ਜੇ ਸੰਗਤ ਕਰਦਾ, ਘੁੱਟ ਕੇ ਗਲਵੱਕੜੀ ਪਾਉਂਦਾ, ਆਪਣਾ ਬਣਾ ਕੇ ਚਾਵਲ ਨੂੰ ਤੁੱਖ ਬਹਿੰਦਾ, ਅਤੇ ਇਸ ਸੰਗਤ ਦਾ ਇਹਨੂੰ ਕੀ ਫਲ ਮਿਲਦਾ? ਉੱਥੇ ਜਿਹੜਾ ਫਲ ਭੂਮੀਆਂ ਚੋਰ ਨੂੰ ਮਿਲਿਆ, ਉੱਥੇ ਜਿਹੜਾ ਫਲ ਸੱਜਣ ਠੱਗ ਨੂੰ ਮਿਲਿਆ, ਉਹ ਵੀ ਦੇਖ ਲੈ ਸਤਸੰਗਤ ਦਾ, ਸਾਧ ਸੰਗਤ ਦਾ ਫਲ। ਅਤੇ ਇੱਥੇ ਕੁਸੰਗਤ ਦਾ ਸੰਗ ਕੁਸੰਗੀ ਬੈਸਤੇ, ਇੱਥੇ ਕੁਸੰਗਤ ਦਾ ਫਲ ਜਿਹੜਾ ਤੁੱਖ ਨੂੰ ਮਿਲਿਆ, ਉਹੋ ਹੀ ਆਪਣਾ ਹਾਲ ਦੇਖ ਲੈ। ਕਹਿਣ ਲੱਗੇ ਕਿਉਂਕਿ ਇੱਥੇ ਕੋਈ ਕਿਸੇ ਦਾ ਬਣਦਾ ਨਹੀਂ। ਝੂਠੇ ਕੀ ਰੇ ਝੂਠ ਪ੍ਰੀਤ, ਗੁਰੂ ਨੇ ਬਾਣੀ ਵਿੱਚ ਆਖਿਆ, ਝੂਠੇ ਕੀ ਰੇ ਝੂਠ ਪ੍ਰੀਤ, ਛੁਟਕੀ ਰੇ ਮਨ ਛੁਟਕੀ ਰੇ, ਸਾਕਤ ਸੰਗ ਨਾ ਛੁਟਕੀ ਰੇ। ਕਹਿਣ ਲੱਗੇ ਦੇਖ ਸਾਕਤ ਦੀ ਪ੍ਰੀਤ ਝੂਠੀ ਹੈ, ਉਹਨੂੰ ਛੱਡ ਦੇ। ਅੱਜ ਵੀ ਛੱਡਣੀ ਪੈ ਜਾਏਗੀ, ਕੱਲ ਵੀ ਛੱਡਣੀ ਪੈ ਜਾਏਗੀ, ਕਿਉਂਕਿ ਉਹਨੇ ਤੇਰਾ ਬਣਨਾ ਨਹੀਂ। ਇਸ ਲਈ ਤੁਕਾਈ ਸੀ ਨਾਨਕ ਕੱਚੜੀਆਂ ਸਿਓ ਤੋੜ, ਢੂੰਡ ਸੱਜਣ ਸੰਤ ਪੱਕਿਆ। ਫਰਕ ਕੀ ਹੈ? ਉਹ ਜੀਵਨ ਦੇ ਵਿਛੜੇ, ਜ਼ਰਾ ਮੋਹਲੀ ਪਈ, ਜ਼ਰਾ ਦੁੱਖ ਆਏ, ਅਤੇ ਉਹ ਛੱਡ ਕੇ ਚਲੇ ਗਏ। ਉਹ ਮੋਇਆ ਨਾ ਜਾਈ ਛੋੜ, ਜੇ ਮੌਤ ਵੀ ਸਾਹਮਣੇ ਦਿਸੇ ਤਾਂ ਸੱਚੀ ਸੰਗਤ ਵਾਲਾ ਛੱਡਦਾ ਨਹੀਂ, ਉਹ ਦੂਰ ਨਹੀਂ ਹੁੰਦਾ।
ਉਹ ਸਾਥੀ ਬਣ ਕੇ ਰਹਿੰਦਾ ਹੈ। ਇਹੋ ਹੀ ਗੱਲ ਬਾਬਾ ਕਬੀਰ ਜੀ ਨੂੰ ਮੁਖਾਤਬ ਕਰਕੇ ਗੁਰੂ ਅਰਜਨ ਪਾਤਸ਼ਾਹ ਜੀ ਨੇ ਸਮਝਾਈ ਅਤੇ ਆਖਣ ਲੱਗੇ, ਕਬੀਰ ਚਾਵਲਕਾਰ ਨੇ ਕਬੀਰ ਚਾਵਲਕਾਰ ਨੇ ਦੁੱਖ ਕਾ ਮੋਹਲੀ ਲਾ ਚਾਵਲਾਂ ਦੀ ਪ੍ਰਾਪਤੀ ਵਾਸਤੇ ਦੁੱਖ ਨੂੰ ਪੁਰਜ਼ੇ ਪੁਰਜ਼ੇ ਹੋਣਾ ਪਿਆ ਅਤੇ ਉਹ ਤਾਂ ਪੁਰਜ਼ਾ ਪੁਰਜ਼ਾ ਹੋ ਗਿਆ ਅਤੇ ਚਾਵਲ ਸੁਰੱਖਿਅਤ ਬਚ ਕੇ ਮਾਲਕ ਦੀ ਝੋਲੀ ਪੈ ਗਿਆ। ਕਬੀਰ ਚਾਵਲਕਾਰ ਨੇ ਬਿਖੜੇ ਦਾਉ ਨੂੰ ਲੰਘਾਉਣ ਵਾਸਤੇ ਜੀਵਨ ਨੂੰ ਸੁਖਾਲਾ ਕਰਨ ਲਈ ਸੰਗਤ ਅਤੇ ਕੁਸੰਗਤ ਦੋਹਾਂ ਦਾ ਰੂਪ ਸਾਨੂੰ ਬਾਬਾ ਕਬੀਰ ਜੀ ਦੇ ਨਾਮ 'ਤੇ ਸਮਝਾ ਰਹੇ ਨੇ। ਕਿਉਂਕਿ ਜੀਵਨ ਅੰਦਰ ਮਨੁੱਖ ਸੰਗਤ 'ਤੇ ਖੜ੍ਹਾ ਹੈ। ਆਰੰਭ ਵਿੱਚ ਸ਼ੁਰੂ ਪਹਿਲਾਂ ਮਾਂ ਬਾਪ ਦੀ ਸੰਗਤ, ਫਿਰ ਮਿੱਤਰਾਂ ਦੋਸਤਾਂ ਦੀ ਸੰਗਤ, ਫਿਰ ਸਕੂਲਾਂ ਕਾਲਜਾਂ ਵਿੱਚ ਪ੍ਰੋਫੈਸਰਾਂ ਅਤੇ ਉਸਤਾਦਾਂ ਦੀ ਸੰਗਤ। ਸਾਰੀ ਜ਼ਿੰਦਗੀ ਸੰਗਤ ਵਿੱਚੋਂ ਹੀ ਤਾਂ ਸਭ ਕੁਝ ਪ੍ਰਾਪਤ ਕਰਦਾ। ਫਿਰ ਬੁਢੇਪੇ ਵਿੱਚ ਵੀ ਆ ਕੇ ਆਖਦਾ, ਮੈਨੂੰ ਤਜਰਬਾ ਹੋ ਗਿਆ ਹੈ ਕਿਸ ਚੀਜ਼ ਦਾ, ਕਿ ਵਿਖੜੇ ਦੌਂਕ ਤੋਂ ਕਿਵੇਂ ਲੰਘਣਾ ਹੈ। ਸੰਗਤ ਹੀ ਇੱਕ ਜ਼ਿੰਦਗੀ ਦਾ ਜ਼ਰੂਰੀ ਕਰਤੱਵ ਹੈ, ਜਿਹਨੂੰ ਬਾਬਾ ਕਬੀਰ ਜੀ ਦੇ ਨਾਮ 'ਤੇ ਗੁਰੂ ਅਰਜਨ ਪਾਤਸ਼ਾਹ
समझा रहे ने जे सानू समझ आ जाए इन्हां शब्दां नाल खिमांदा जा के कहां फतेह बुलाओ वाहिगुरु जी का खालसा वाहिगुरु जी की फतेह।